वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह। जी हाँ जी भाई साहब जी, जी आयां नूं सिख चैनल स्टूडियो दे विच अज तुहानूं यूरोप दे विच 840 ते सुनिया जा रहा और इंटरनेट के जरिए पूरी दुनिया च, ते जो एलीगेशन सुखविंदर सिंह जी ने लाए हैगे आ वह तुसी सुने ही हैगे आ, तुसी इहदे बारे संगतां नूं स्पष्ट करो। बड़ी दुविधा जी बनी हुई है 3-4 दिनों तो, ते तुसी की कहना चाहोगे जी? मैं बेनती ये करनी चाहना जी कि उन्होंने जो जो एलीगेशन लाए ने, हाँ जी पहली गल तो यह है कि तुहाडे कोल तां जिहड़े लाए ने उन्होंने मैनू मेरी आवाज ही बार बार सुन रही है, बोलना औखा हो रहा, कृपा करके जरा ठीक है जी। असि टेक्निकल जो है उन्होंने कहने की तुहाडी आवाज जी क्लीयर सुने सन, मेरी आवाज ही बार बार सुन रही। हाँ जी तुहाडी आवाज बिल्कुल स्टूडियो विच क्लीयर सुनी जा रही हैगी है जी। तुहाडे टैली दी आवाज आ रही है, तुहाडा टैली बंद कर लो या इंटरनेट दे राही? साडे कोल टैलीविजन नहीं, साडे कोल टैलीविजन नेट कुछ नहीं चल रहा, मैं तुहानूं वेख नहीं रहा, सिर्फ बोल रहा, मैनूं मेरी आवाज ही सुन रही है। ठीक है जी, तुहाडी आवाज बिल्कुल स्पष्ट हैगी है। हाँ जी मेरी अर्ज ये है जी कि मैं रात एक वीडियो, वो मैनू नहीं सी पता, मैं तुहाडे टॉक शो तो पहले ही रिकॉर्ड कराई सी। हाँ जी ते जेडी के मैं उहदे विच भेजी है, उहदे विच मैं कल्ली कल्ली गल चंगी तरह क्लीयर कीती है, घट तो घट इंग्लैंड का 100 बच्चा, हाँ जी साडे कोल पिछले 3-4 साल तो आउंदा है, 3-3 महीने भी, कई बच्चे 6-6 महीने भी रह के गए है। हाँ जी इन्हां सारिया बच्चियां दे विचों कोई एक बच्चा लेके आओ जेड़ा ये गल दसे भी उत्थे किसे नूं नंगियां करके कदे किसे बंदे ते तशद्दुद कीता जांदा है, पटा फेरिया जांदा है, जिहड़ियां गल्लां उह कहिंदा है कि इदां दे कम उस डेरे विच स्थान दे उत्ते हुंदे ने, उत्ते जांदे ने, कशहरे ला के बड़े बड़े वड्डे एलीगेशन ला रहा है। हाँ जी कहण दी गल तां कुछ भी अज मैं इत्थे बैठा कह दिंदा कि उस बंदे ने मेरे ते हथ चुकिया सी, इहदा मतलब मैं अज बोलदा कि उस बंदे ने मैनूं गालां कढ़ियां, मेरे हाथ चुक क्या मेनू उस बंदा मेनू बंदा मारन पै गया, उस बंदा मेरा गल कुटन पै गया, फिर साडे सेवादारा ने उनू कुट दिता। ये कोई ये स्टोरी है, मैं बना लेना जिड्डी वड्डी मर्जी मेरे तो बनवा लो। हाँ जी हाँ जी बिल्कुल, ते ये जिहड़े उन्होंने इल्जाम लाए हैगे आ ते उहदे बारे होर जिवें उन्हें गल कीती हैगी है कि चोरी दे इल्जाम दे विच, सब नालों वड्डी गल ये है जी वो बंदा कहिंदा है कि चोरी दे इल्जाम विच कोई इन्हां बच्चियां ते साढ़े 10 बच्चे गए आ। हाँ जी उन्हां विचों इस वेले भी मेरे नेड़े 5-6 सिंह बैठे हुए आ जी, बाकी कमरियां दे विच ने। हाँ जी वो सिंह जेड़े 3-4 सिंह घर भी चले गए होणगे, उन्हां नूं भी मैं बुला सकदा, मैं पेश कर सकदा। हाँ जी कोई बच्चा
ਇਹ ਨਹੀਂ ਕਹਿ ਸਕਦਾ ਕਿ ਸਾਡੇ ਤੇ ਤਸ਼ੱਦਦ ਹੋਇਆ, ਸਾਨੂੰ ਮਾਰਿਆ ਗਿਆ, ਸਾਨੂੰ ਕੁੱਟਿਆ ਗਿਆ, ਕਿਉਂਕਿ ਐਸਾ ਕੁਝ ਨਹੀਂ ਹੋਇਆ ਜੋ ਉਹ ਬੰਦਾ ਪੂਰੇ ਦਾ ਪੂਰਾ ਝੂਠ ਬਣਾ ਰਿਹਾ ਜੀ। ਤੁਹਾਡੇ ਕੋਲ ਜਿਵੇਂ ਹਾਈ ਕੋਰਟ ਦੇ ਸੰਮਣ ਪਹੁੰਚੇ ਕਿ ਉਹਨਾਂ ਦੇ ਮਾਤਾ ਪਿਤਾ ਨੇ ਵੀ ਉਹਨਾਂ ਦਾ ਬੱਚਾ ਲਾਪਤਾ ਹੋ ਗਿਆ ਹੈ, ਤੇ ਇਹ ਕਦੋਂ ਦੀ ਗੱਲ ਹੈਗੀ, ਕਦੋਂ ਦੀ ਘਟਨਾ ਹੈਗੀ ਜੀ ਇਹਦੇ ਬਾਰੇ? ਹਾਂ, ਇਹ ਜਿਹੜੇ ਸੰਮਣ ਥੋੜੇ ਦਿਨ ਪਹਿਲਾਂ ਸਾਡੇ ਕੋਲ ਆਏ ਨੇ, ਹਾਂਜੀ, ਤੇ ਮੇਰੇ ਖਿਆਲ ਉਹ ਕਿੰਨੀ ਤਰੀਕ ਹੋਏਗੀ, 26 ਤਰੀਕ ਦੇ ਨੇੜੇ ਤੇੜੇ, ਮੇਰੇ ਹੁਣ ਪੂਰੀ ਤਰੀਕ ਯਾਦ ਨਹੀਂ ਹੈ, ਸੰਮਣ ਸਾਡੇ ਕੋਲ ਆਏ ਨੇ। ਸਾਡਾ ਬੱਚਾ 1.5 ਸਾਲ ਤੱਕ ਸਾਨੂੰ ਨਹੀਂ ਪਤਾ ਇਹ ਕਿੱਥੇ ਰਿਹਾ। ਹਾਂਜੀ, ਉਹ ਇੱਕ ਦੋਸ਼ ਲਾ ਰਿਹਾ ਬੜਾ ਵੱਡਾ ਕਿ ਉੱਥੇ ਚੀਮਾ ਸਾਹਿਬ ਮੈਨੂੰ ਕਢਵਾਇਆ ਵੀਰ ਜੀ ਨੂੰ ਕਹਿ ਕੇ ਫਲਾਣੇ ਥਾਂ ਤੋਂ, ਤੁਸੀਂ ਉਹਨਾਂ ਜਥੇਬੰਦੀਆਂ ਦੇ ਮੁਖੀਆਂ ਨਾਲ ਸੰਪਰਕ ਕਰੋ ਜੀ ਜੀ, ਤੇ ਉਹਨਾਂ ਨੂੰ ਪੁੱਛੋ ਵੀ ਕੀ ਇਸ ਬੰਦੇ ਨੂੰ ਤੁਸੀਂ ਢੱਡਰੀਆਂ ਵਾਲੇ ਬਾਬਿਆਂ ਦੇ ਜਾਂ ਉਹਨਾਂ ਦੇ ਸਿੰਘਾਂ ਦੇ ਕਹਿਣ ਤੇ ਕੱਢਿਆ। ਉਹਨਾਂ ਤੋਂ ਪਤਾ, ਉਹ ਬੰਦੇ ਉਹ ਵੀ ਆ ਸਕਦੇ ਨੇ ਏਅਰ ਤੇ, ਮੈਂ ਉਹਨਾਂ ਨੂੰ ਲਿਆ ਸਕਦਾ। ਸਾਡੇ ਕਹਿਣ ਦੇ ਅਸੀਂ ਕਿਉਂ ਕਵਾਂਗੇ, ਕੋਈ ਬੰਦਾ ਸਾਡੇ ਕੋਲ ਰਿਹਾ ਜਿੰਨਾ ਚਿਰ ਰਿਹਾ ਠੀਕ ਆ, ਉਸ ਤੋਂ ਬਾਅਦ ਉਹ ਜਿੱਥੇ ਜਾਂਦਾ ਉਹਦੀ ਮਰਜ਼ੀ ਹੈ, ਉਦਾਂ ਦੀਆਂ ਗੱਲਾਂ ਉਹ ਕਰਦਾ। ਦੂਸਰੀ ਬੇਨਤੀ ਇਹ ਹੈ, ਸਭ ਨਾਲੋਂ ਵੱਡਾ ਜਿਹੜਾ ਐਲੀਗੇਸ਼ਨ ਇਹਨੇ ਲਾਇਆ, ਹਾਂਜੀ, ਉਹ ਹੈਗਾ ਕੇਸ ਕਤਲ ਕਰਾਉਣ ਦਾ, ਕੇਸ ਮੇਰੇ ਕੱਟੇ ਨੇ, ਕਟਵਾਏ ਨੇ। ਹਾਂਜੀ, ਉਹਦੀਆਂ ਫੋਟੋਆਂ ਵੀ ਬਣਾ ਰਿਹਾ। ਪਹਿਲੀ ਗੱਲ ਮੈਨੂੰ ਦੱਸਿਆ ਇਹਦੇ ਕੇਸ ਪਹਿਲੇ ਛੋਟੇ ਛੋਟੇ ਸੀ। ਦੂਜੀ ਗੱਲ ਇਹ ਵੀ ਜੇ ਇਹਦੇ ਕੇਸ ਕੱਟੇ ਵੀ ਗਏ ਨੇ ਜੀ, ਜੇ ਇਹਦੇ ਕੇਸ ਕੱਟ ਦਿੱਤੇ ਗਏ ਨੇ, ਹਾਂਜੀ, ਤਾਂ ਉਹ ਗੱਲ ਦਾ ਅਸੀਂ ਅੱਜ ਸੰਗਤ ਟੈਲੀਵਿਜ਼ਨ ਵਾਲਿਆਂ ਨੇ ਇੱਕ ਰਿਕਾਰਡਿੰਗ ਕੀਤੀ ਹੈ ਪ੍ਰਸ਼ਾਸਨ ਦੀ ਜਾ ਕੇ। ਹਾਂਜੀ, ਇਹਨਾਂ ਨੇ ਗੁਰਦੇਵ ਸਿੰਘ ਐਸ ਐਚ ਓ, ਗੁਰਦੇਵ ਸਿੰਘ ਧਾਰੀਵਾਲ ਹੈ, ਹਾਂਜੀ, ਮੇਰਾ ਖਿਆਲ ਧਾਰੀਵਾਲ ਹੈ, ਇਹਨੇ ਨਾਮ ਬੋਲਿਆ ਸੀ ਕੱਲ ਤੁਹਾਡੀ ਇੰਟਰਵਿਊ ਚ। ਹਾਂਜੀ, ਉਹਦੇ ਉਹਨਾਂ ਬੰਦਿਆਂ ਦੇ ਨਾਲ ਗੱਲ ਜਾ ਕੇ ਉਸ ਚੈਨਲ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਾ ਕੇ ਵੇਖੋ ਚੈਨਲ, ਕੋਈ ਵੀ ਜਾਓ ਉਹਨਾਂ ਦੀ ਰਿਕਾਰਡਿੰਗ ਕਰੋ, ਸੰਗਤ ਵਾਲੇ ਗਏ ਨੇ, ਤੁਸੀਂ ਵੀ ਭਾਵੇਂ ਕੱਲ ਟੀਮ ਭੇਜ ਕੇ ਰਿਕਾਰਡਿੰਗ ਕਰਵਾ ਸਕਦੇ ਹੋ। ਹਾਂਜੀ, ਅੱਛਾ ਜੀ, ਉਹਨਾਂ ਨੇ ਰਿਕਾਰਡਿੰਗ ਕਰਵਾ ਦਿੱਤੀ ਹੈ ਕਿ ਇਹ ਜੋ ਅਸੀਂ ਇਹਨੂੰ ਅਸੀਂ ਅਵਾਰਾ ਗਰਦੀ ਦੇ ਪਰਚੇ ਵਿੱਚ ਚੁੱਕਿਆ ਸੀ। ਹਾਂਜੀ, ਅਸੀਂ ਉਹਨਾਂ ਦਾ ਕਹਿ ਜੋ ਚੰਨੋ ਤੋਂ ਸਹੀ ਗ੍ਰਿਫਤਾਰ ਕੀਤਾ, ਸਵੇਰੇ 4 ਵਜੇ ਦੇ ਨਾਲ ਗੱਲਬਾਤ ਕੀਤੀ, ਇਹਨੂੰ ਪੁੱਛਿਆ ਤੇਰਾ ਨਾਂ ਕੀ, ਇਹਨੇ ਪਹਿਲਾਂ ਨਾਂ ਹੋਰ ਦੱਸਿਆ, ਦੂਜਾ ਹੋਰ ਦੱਸਿਆ, ਤੀਜਾ ਹੋਰ ਦੱਸਿਆ, ਇਨਵੈਸਟੀਗੇਸ਼ਨ ਵਾਸਤੇ ਅਸੀਂ ਇਹਨੂੰ ਥਾਣੇ ਲੈ ਕੇ ਗਏ ਆ, ਉਸ ਤੋਂ ਬਾਅਦ ਇਹਦੀ ਡਾਕਟਰੀ ਜਾਂਚ ਹੋਈ ਹੈ, ਉਹਨਾਂ ਕੋਲ ਰਿਕਾਰਡ ਹੈਗਾ ਹੈ ਜੀ, ਉਸ ਤੋਂ ਬਾਅਦ ਮੈਜਿਸਟ੍ਰੇਟ ਕੋਲ ਪੇਸ਼ ਕੀਤਾ ਗਿਆ, ਉਹ ਰਿਕਾਰਡ ਹੈਗਾ, ਜਦੋਂ ਉਹਨੂੰ ਜੇਲ੍ਹ ਭੇਜਿਆ ਗਿਆ, ਮੇਰਾ ਖਿਆਲ ਦੋ ਤਿੰਨ ਦਿਨ ਵਾਸਤੇ ਇਹ ਜੇਲ੍ਹ ਰਿਹਾ ਸਿਰਫ। ਹਾਂਜੀ, ਤੇ ਜਦੋਂ ਵੀ ਕੋਈ ਜੇਲ੍ਹ ਵਿੱਚ ਬੰਦਾ ਜਾਂਦਾ ਹੈ, ਉਹ ਉਸ ਵੇਲੇ ਕੱਲੀ ਕੱਲੀ ਚੀਜ਼ ਵੇਖੀ ਜਾਂਦੀ ਹੈ, ਉਸ ਵੇਲੇ ਵੀ ਡਾਕਟਰੀ ਹੁੰਦੀ ਹੈ ਕਿ ਇਹ ਬੰਦੇ ਦੇ ਕੋਈ ਸੱਟ ਫੇਟ ਤਾਂ ਨਹੀਂ ਵੱਜੀ, ਕੱਲ ਨੂੰ ਕੋਈ ਇਲਜ਼ਾਮ ਉਹਦੇ ਜੇਲ੍ਹ ਅਧਿਕਾਰੀਆਂ ਤੇ ਆ ਸਕਦਾ, ਕੋਈ ਹੋਰ ਐਸੀ ਗੱਲ ਹੋ ਸਕਦੀ ਹੈ। ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਦਾ ਸਾਰਾ ਰਿਕਾਰਡ ਹੈ, ਔਰ ਪੁਲਿਸ ਮੁਲਾਜ਼ਮਾਂ ਨੂੰ ਪਾਰ ਵਿੱਚੋਂ ਆ, ਅਸੀਂ ਇਹੋ ਜਿਹਾ ਘਨਾਉਣਾ ਕੰਮ ਨਹੀਂ ਕਰ ਸਕਦੇ, ਕਿਸੇ ਦੇ ਕਹਿਣ ਤੇ ਵੀ ਅਸੀਂ ਕਿਸੇ ਦੇ ਕੇਸ ਨਹੀਂ ਕਤਲ ਕਰ ਸਕਦੇ, ਨਾ ਸਾਡੇ ਕੋਲ ਕੋਈ ਕਾਲ ਆਈ ਹੈ ਤੇ ਨਾ ਹੀ ਕੋਈ ਐਸੀ ਗੱਲ ਹੋਈ ਹੈ, ਨਾ ਅਸੀਂ ਉਹਨੂੰ ਕੋਈ ਤਸ਼ੱਦਦ ਕੀਤਾ, ਨਾ ਅਸੀਂ ਉਹਦੇ ਕੇਸ ਕੱਟੇ ਨੇ, ਜਿਹੜਾ ਹੁਣ ਵਾਲਾ ਮਸਲਾ ਉੱਠਿਆ। ਦੂਸਰੀ ਬੇਨਤੀ ਇਹ ਹੈ ਕਿ ਇਹ ਤਾਂ ਉਸ ਆਫਿਸਰ ਦੇ ਕਹਿਣ ਦੀ ਗੱਲ ਹੈ, ਤੁਸੀਂ ਇੱਥੇ ਬੈਠੇ ਹੋ, ਕੋਈ ਬੰਦਾ ਆਪਣੀ ਪਹੁੰਚ ਨਾਲ ਉਹਨਾਂ ਦੀਆਂ ਪੁਲਿਸ ਆਫਿਸਰ ਦੀਆਂ ਜਾਂ ਕੋਈ ਡਿਟੇਲਾਂ ਕਢਾਓ, ਮੇਰੀਆਂ ਡਿਟੇਲਾਂ ਕਢਾਓ, ਅਸੀਂ ਉਸ ਬੰਦੇ ਨੂੰ ਆਫਿਸਰ ਨੂੰ ਅੱਜ ਤੱਕ ਮੈਂ ਪਰਸਨਲੀ ਕਦੇ ਮਿਲਿਆ ਹੋਵਾਂ, ਐਸ ਐਚ ਓ ਨੂੰ ਮੈਂ ਕਦੇ ਵੇਖਿਆ ਹੋਵੇ, ਐਸ ਐਚ ਓ ਕਦੇ ਸਾਡੇ ਸਥਾਨ ਤੇ ਆਇਆ ਹੋਵੇ, ਐਸ ਐਚ ਓ ਦੇ ਨਾਲ ਕਦੇ ਮੇਰੀ ਵਾਰਤਾਲਾਪ ਫੋਨ ਤੇ ਕਦੇ ਕੋਈ ਇਹਦਾ ਰਿਕਾਰਡ ਹੋਵੇ, ਉਸ ਗੱਲ ਦਾ ਮੈਂ ਸਦਾ ਜਵਾਬ ਦੇ ਆ। ਮੈਂ ਆਪਣੀ ਇੰਟਰਵਿਊ ਵਿੱਚ ਵੀ ਇਹ ਬੇਨਤੀ ਕਰ ਚੁੱਕਿਆ ਭਾਈ ਸਾਹਿਬ ਜੀ ਕਿ ਸਾਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜੇ ਅੱਜ ਅਸੀਂ ਕਿਸੇ ਵੀ ਬੰਦੇ ਦੇ ਕੇਸ ਕਤਲ ਕਰ ਦਈਏ ਜਾਂ ਕਰਵਾ ਦਿੰਦੇ ਹਾਂ, ਤਾਂ ਉਹਦੇ ਅਸੀਂ ਕੇਸਾਂ ਤੇ ਕੈਂਚੀ ਨਹੀਂ, ਆਪਣੀਆਂ ਜੜ੍ਹਾਂ ਤੇ ਕੈਂਚੀ ਫੇਰ ਰਹੇ ਹਾਂ। ਮੈਂ ਜ਼ਕਰੀਆ ਖਾਨ ਨਹੀਂ ਬਣ ਸਕਦਾ, ਸਾਰੀ ਜ਼ਿੰਦਗੀ ਏਡਾ ਵੱਡਾ ਪਿਆਰ ਸਤਿਕਾਰ ਕੀਤਾ। ਮੈਂ ਦੂਜੀ ਬੇਨਤੀ ਜਿਹੜੀ ਕਰਨੀ ਚਾਹੁੰਦਾ ਜੀ, ਉਹਨੇ ਇਲਜ਼ਾਮ ਲਾਇਆ ਹੈ, ਹੁਣ ਵੇਖੋ ਰਾਤ ਵਾਲਾ ਪ੍ਰੋਗਰਾਮ ਸ਼ੋਅ ਜਿਹੜਾ ਚੱਲਿਆ ਹੈ ਉਹ ਮੈਂ ਖੁਦ ਵੀ ਵੇਖਿਆ, ਹਾਂਜੀ, ਔਰ ਮੈਂ ਕਾਲ ਵੀ ਕਰਦਾ ਰਿਹਾ, ਮੈਨੂੰ ਸੰਗਤ ਨੇ ਵੀ ਕਿਹਾ ਸੀ ਬਹੁਤ ਕਾਲਾਂ ਕੀਤੀਆਂ ਨੇ, ਕੀ ਕਾਰਨ ਸੀ ਕਾਲ ਨਹੀਂ ਗਈ। ਦੂਸਰੀ ਬੇਨਤੀ ਇਹ ਹੈ ਜੀ, ਇਹ ਗੱਲ ਦੇਖੋ ਇੱਕ ਇਸ਼ੂ ਉੱਠਦਾ ਬਹੁਤ ਵੱਡਾ, ਸਾਰੇ ਸੰਸਾਰ ਵਿੱਚ ਜਾਂਦੀ ਹੈ ਗੱਲ। ਹਾਂਜੀ, ਉਹ ਬੰਦਾ 15 ਮਿੰਟ ਬੋਲਿਆ ਸੀ, ਉਹਨੂੰ ਬੋਲਣ ਦਿੱਤਾ ਜਾਂਦਾ। ਹਾਂਜੀ,
आधा घंटा बोलन दिता जांदा, उस तो बाद उत्थे ही टॉक शो बंद हो जाना चाहिदा सी। क्यों? क्योंकि अगले दिन मेरा पक्ष भी जाणिया जांदा, मेरा पक्ष लैण तो बाद फिर एक टॉक शो हुंदा जिहदे विच सारियां गल्लां लईआं जांदियां। असी भाई साहब जी जिहड़े ना लखबीर सिंह नाल गल हुई सी उहनां तों असी पक्ष सुणिया सीगा, ਤੁਹਾਡਾ ਫੋਨ ਆਫ ਆ ਰਿਹਾ ਸੀ, ਟਰਾਈ ਕੀਤੀ ਸੀ ਅਸੀਂ, ਜੈਨ ਡੇਰੀ ਵਾਲਿਆਂ ਨੂੰ ਵੀ ਫੋਨ ਕੀਤਾ, ਅਸੀਂ ਆਪਣੇ ਵੱਲੋਂ ਪੂਰੀ ਟਰਾਈ ਕੀਤੀ ਔਰ ਅੱਜ ਵੀ ਅਸੀਂ ਜਿਹੜਾ ਆਪ ਜੀ ਦੀਆਂ ਗੱਲਾਂ ਨਾਲ ਮੈਂ ਬਿਲਕੁਲ ਸਹਿਮਤ ਹਾਂ ਜੀ। ਤੁਹਾਡਾ ਵੀ ਅਸੀਂ ਮੈਸੇਜ ਇਹ ਦਿੱਤਾ ਵੀ ਸਾਡਾ ਉਹਨਾਂ ਨਾਲ ਸੰਪਰਕ ਨਹੀਂ ਹੋ ਰਿਹਾ, ਲੇਕਿਨ ਭਾਈ ਸਾਹਿਬ ਕਹਿੰਦੇ ਵੀ ਇਹ ਝੂਠ ਬੋਲ ਰਿਹਾ, ਇਹ ਬੇਬੁਨਿਆਦ ਹੈਗਾ, ਇਹਦਾ ਅਸੀਂ ਸਪਸ਼ਟੀਕਰਨ ਦੇਵਾਂਗੇ। ਇਹ ਸਾਰਾ ਪੱਖ ਅਸੀਂ ਤੁਹਾਡੇ ਵੱਲੋਂ ਆਪ ਆਪਣੇ ਕਹਿ ਕੇ ਪੇਸ਼ ਕੀਤਾ, ਲਖਬੀਰ ਸਿੰਘ ਨਾਲ ਗੱਲ ਕਰਾਈ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ। ਅੱਜ ਵੀ ਅਸੀਂ ਤੁਹਾਨੂੰ ਏਅਰ ਤੇ ਤਾਂ ਹੀ ਲੈ ਕੇ ਆਂਦਾ ਆ ਤਾਂ ਕਿ ਸੰਗਤਾਂ ਨੂੰ ਸਾਰੀ ਸੱਚਾਈ ਦਾ ਪਤਾ ਲੱਗੇ। ਨਹੀਂ, ਸੱਚਾਈ ਦੀ ਗੱਲ ਜਿਹੜੀ ਹੈ ਨਾ ਜੀ, ਸੱਚਾਈ ਦੀ ਗੱਲ ਪਤਾ ਲੱਗੇ ਬਿਲਕੁਲ ਠੀਕ ਹੈ, ਪਰ ਸੱਚਾਈ ਉਹ ਇੱਕਦਮ ਮੈਂ ਉਹ ਕੁਦਰਤੀ ਵੀਡੀਓ ਜਿਹੜੀ ਸੀ ਉਹ ਵੀਡੀਓ ਵਿੱਚ ਕੋਈ ਕਿਸੇ ਜਗ੍ਹਾ ਜ਼ਿਕਰ ਨਹੀਂ, ਮੈਨੂੰ ਇਹ ਪਤਾ ਨਹੀਂ ਸੀ ਕਿਹਨੇ ਸਿੱਖ ਚੈਨਲ ਤੇ ਕੋਈ ਰਿਕਾਰਡਿੰਗ ਕਰਵਾਈ ਹੈ ਜੀ। ਉਹ ਤਾਂ ਸਾਰੀ ਸੰਗਤ ਦੇ ਸਾਹਮਣੇ ਕਲੀਅਰ ਹੋ ਗਿਆ ਹੈ, ਅੱਜ ਸਾਰਾ ਦਿਨ ਉਧਰ ਸੰਗਤ ਟੈਲੀਵਿਜ਼ਨ ਵਾਲੇ ਵੀ ਚਲਾਉਂਦੇ ਰਹੇ ਨੇ, ਪਰ ਮੈਂ ਇਹ ਬੇਨਤੀ ਕਰਕੇ ਪੁੱਛਣਾ ਚਾਹੁੰਦਾ ਵੀ ਜੇ ਸੰਗਤ ਟੀਵੀ ਨਾ ਚੱਲਦਾ ਹੁੰਦਾ ਤੇ ਸਾਡੀ ਛਵੀ ਕੀ ਬਣਦੀ, ਸਾਡਾ ਕੀ ਬਣਦਾ, ਸਾਡਾ ਉਸ ਵੇਲੇ ਅੱਜ ਸਾਡੀ ਪੋਜੀਸ਼ਨ ਕੀ ਹੁੰਦੀ, ਕਿਉਂਕਿ ਇੱਕ ਪੱਖ ਹੀ ਸਾਰੇ ਲੋਕਾਂ ਸਾਹਮਣੇ ਆ ਜਾਣਾ ਸੀ। ਨਹੀਂ ਨਹੀਂ ਜੀ, ਅਸੀਂ ਕੱਲ ਵਾਲੇ ਪੱਖ ਦੇ ਵਿੱਚ ਵੀ ਲਖਬੀਰ ਸਿੰਘ ਨਾਲ ਵੀ ਗੱਲ ਕਰਕੇ ਤੁਹਾਡੇ ਵੱਲੋਂ ਪੱਖ ਪੇਸ਼ ਕੀਤਾ, ਤੁਹਾਡੇ ਵੱਲੋਂ ਅਸੀਂ ਮੈਸੇਜ ਦਿੱਤਾ ਔਰ ਅਸੀਂ ਇਹ ਪੂਰਾ ਇੱਥੇ ਤੁਹਾਡੇ ਬਹੁਤ ਸਾਰੇ ਜਿਹੜੇ ਸੇਵਕ ਰਹਿੰਦੇ ਆ, ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ, ਤੁਸੀਂ ਚੈਨਲ 'ਤੇ ਆਵੋ, ਆ ਕੇ ਸ਼ੋ ਕਰੋ। ਅਸੀਂ ਪੂਰੀ ਟਰਾਈ ਕੀਤੀ, ਹੁਣ ਵੀ ਅਸੀਂ ਤੁਹਾਨੂੰ ਜਿਹੜਾ ਆਪ ਸੰਪਰਕ ਕਰਕੇ ਅਤੇ ਇਹ ਸਾਰੀ ਸੰਗਤਾਂ ਤੱਕ ਸੱਚਾਈ ਪਹੁੰਚਾ ਰਹੇ ਹੈਗੇ ਹਾਂ। ਕੋਈ ਕੱਲ੍ਹ ਵਾਲੇ ਸ਼ੋਅ ਦੇ ਵਿੱਚ ਵੀ ਅਸੀਂ ਪੂਰਾ ਬੈਲੈਂਸ ਰੱਖਿਆ ਇਸ ਗੱਲ ਦਾ, ਅਸੀਂ ਆਪਣੇ ਵੱਲੋਂ ਕੋਈ ਗੱਲ ਨਹੀਂ ਕੀਤੀ। ਮੈਂ ਇਸ ਗੱਲ ਦਾ ਧੰਨਵਾਦੀ ਹਾਂ ਕਿ ਅੱਜ ਤੁਸੀਂ ਚਲੋ ਸ਼ੋਅ ਕਰ ਰਹੇ ਹੋ, ਠੀਕ ਹੈ, ਮੈਂ ਉਹਦੇ ਉੱਤੇ ਆ ਵੀ ਗਿਆ, ਮੈਂ ਗੱਲ ਕਰ ਰਿਹਾ। ਅੱਛਾ, ਦੂਸਰੀ ਬੇਨਤੀ ਮੇਰੀ ਪਿਆਰ ਨਾਲ ਬੇਨਤੀ ਇਹ ਹੈ, ਵੇਖੋ ਆਪਾਂ ਇੱਕ ਬੰਦੇ ਦੀ ਅੱਜ ਗੱਲ ਕਰਨੇ ਆ, ਉਹਦੇ ਕੇਸ ਕਤਲ ਕੀਤੇ ਗਏ, ਪਰ ਹਜ਼ਾਰਾਂ ਨੌਜਵਾਨ ਸਿਰਫ ਇੰਗਲੈਂਡ ਦੇ ਮੈਂ ਤੁਹਾਨੂੰ ਮਿਲਾ ਸਕਣਾ ਜਿਹੜੇ ਕਹਿਣਗੇ ਸਾਡੇ ਦਾੜੀਆਂ ਤੇ ਕੇਸ ਉਹ ਰਖਵਾ ਕੇ ਗਏ ਆ। ਬਿਲਕੁਲ, ਇਹ ਤੇ ਸਾਰੀ ਸੰਗਤ ਨੂੰ ਪਤਾ ਹੈਗਾ, ਇਹ ਸਿੱਖ ਚੈਨਲ ਤੋਂ ਪਹਿਲਾਂ ਸਾਰੇ ਪ੍ਰੋਗਰਾਮ ਇੱਥੋਂ ਲਾਈਵ ਕਰਦੇ ਰਹੇ ਹੈਗੇ ਆ।